प्यार परे सत श्री अकाल नमस्कार अस्सलाम वालेकुम भाई। आज मैं अपने पेज ते अपने यूट्यूब चैनल ते एक और चीज पा रही हाँ, और चीज बना रही हाँ जड़ी कई ने खाई तो जरूर है पर है नहीं है पेज ते, ते देख रहे हो जे बहुत स्वाद बहुत मजेदार। ओ लोग जड़े खाना चाहते ने चूरी पर खा नहीं सकते अज खाओगे। असी नॉर्मल जड़ा आटा गुनते हैं वो आटा गुन लेना है ते वड़े दो पेड़े बना के दो रोटियां बनावांगी। दो दी बनानी तीन दी बना लो आपां केड़ा कोई कितों लैन जाना घर ही बनानी है ना। तो ये लैके तो एक भारा जहा फुलका वेल लेना कुछ नहीं लाना बिच ना की ना कुछ। तो आपां वेल के ताजा जड़ा है वेल के ते दो पेड़े असी जड़े है वो करके दो पेड़िया का आटा लैके ना दो पेड़े करके तो रोटी वाग ही वेलना पर मोटी मोटी वेल लेना। तो मैं तवा भी नहीं यूज़ कर रही मैं तो इधर दिखाओ जी ये जड़ा पैन है ना इनके असी इनू पका लेना वे। तो यह रोटी दो रोटियां मैं दसदी हाँ किमें पकानिया ने इस तरह करके ना आहिस्ता अग के उत्ते बहुत तेज़ तो नहीं करना दोनों पास्यों उल्टा पुलटा के ना इनू पका लेना वे। पका के एक पास पक जाएगी दूजे पास असी ममूली जड़ा है ना घी लगावे तो इनू माड़ी जी राड़ भी लाँगे ये रोटी जड़ी है पका लेनी है तो दूजी भी जड़ी है ये पका लेनी है। पक्की जी नू आपां जरा घी लगा के ते इनू असी वैसे जे चाहो तो तुसी घी ये रोटी दे जो आपां पेड़ा किया सी उहदे विच भी लगा सकते हो पर ज़्यादा घी नहीं खाना चाहते जेकर तो असी घी नाल अगो बहुत गुनना है इनू तो इस करके आपां घट घी वाली भी बना सकते हैं। ये दो रोटियां जड़ियां ने कच्चियां पक्कियां इन्हां नूं मैं चिमटा रख के थले ताकि गिजगिजा ना होवे नीचे नहीं तो प्लेट विच ना पसीना आ जांदा गिजगिजी हो जांदी है। तो इनू आपां थोड़ी जी ठार लांगे कच्चियां ने रोटियां पकानियां नहीं है ज़्यादा या फिर पक्कियां होईयां रोटियां रात दियां बासियां होण उहदी भी तुसीं बना सकदे हो लेकिन ये मैं ताज़ी दी बना रही हाँ। तो ये इस तरह करके ना ये ठंडियां तो हो रही ने पर असी ये थोड़ा घी पावांगे चूरी बना रहे हैं ना इस करके घी तो पैना ही है चूरी कुट्टी दही दी फुट्टी दुध मलाई वो सीगी जो कुछ सी मैं गा रही हाँ वो मिठी चूरी ये जे थोड़ी जड़ी है नमकीन चूरी ये नहीं किसे खाती नमकीन चूरी जड़ी है खान वास्ते ये हूँ असी नमक पा लाँगे नमक पा लिया आटे च भी पा सकते हो नमक हूँ इनू असी हत्थां दे नाल इदा कुटना है थोड़ी जी ठंडी हो रही है थोड़ी जी गर्म है इनू कुट लाँगे काफ़ी ठंडी हो गई है रोटी तो असी इनू इदा ਬਰੀਕ ਬਰੀਕ ਹੱਥਾਂ ਨਾਲ ਹੀ ਨਾ ਨਹੀਂ ਜੇ ਰੋਟੀ ਪੂਰੀ ਪੱਕੀ ਹੋਵੇ ਰਾਤ ਵਾਲੀ ਹੋਵੇ ਫਿਰ ਤਾਂ ਉਹਨੂੰ ਬੇਸ਼ੱਕ ਕੁੱਟ ਲਵੋ ਕੋਈ ਨਹੀਂ ਹੁੰਦਾ ਅਤੇ ਜੇ ਜਿਵੇਂ ਹੁਣ ਮੈਂ ਪਕਾਈਏ ਇਵੇਂ ਦੀ ਹੋਵੇ ਤਾਂ ਫਿਰ ਹੁਣ ਮੈਂ ਨਮਕ ਪਾ ਕੇ ਘੀ ਪਾ ਕੇ ਨਾ ਇਹਨੂੰ ਅੱਛੀ ਤਰ੍ਹਾਂ ਨਾਲ ਜਿਹੜੇ ਹੈ ਇਹਨੂੰ ਕੁੱਟ ਲਿਆ ਕੁੱਟ ਲਿਆ ਬਰੀਕ ਹੱਥਾਂ ਨਾਲ ਹੀ ਕਰਨਾ ਚੂਰੀ ਕੁੱਟੀ ਚੂਰੀ ਕੁੱਟੀ ਘਿਓ ਪਾਇਆ ਨਮਕ ਪਾਇਆ ਅਤੇ ਨਵੀਂ ਤਰ੍ਹਾਂ ਦੀ ਚੂਰੀ ਬਣਾਈ ਅਸੀਂ ਸੇਮ ਜਿਹੜਾ ਗਰਮ ਕਰ ਲਿਆ ਅਤੇ ਇਹਦੇ ਵਿੱਚ ਇੱਕ ਚਮਚਾ ਘੀ ਦਾ ਅਸੀਂ ਪਾ ਲੈਣਾ ਨੂੰ ਪਾ ਕੇ ਅਤੇ ਹੁਣ ਇਹਨੂੰ ਗਰਮ ਹੋਣ ਦੇਣਾ ਥੋੜ੍ਹਾ ਜਿਹਾ ਘੀ ਨੂੰ ਅਸੀਂ ਪਾਵਾਂਗੇ ਜਰਾ ਕੁ ਜੀਰਾ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਅਤੇ ਥੋੜ੍ਹਾ ਜਿਹਾ ਨਮਕ ਵੀ ਨਮਕ ਵੈਸੇ ਇਹਦੇ ਵਿੱਚ ਅਸੀਂ ਪਾਇਆ ਹੋਇਆ ਪਰ ਫਿਰ ਵੀ ਨਮਕ ਜਿਹੜਾ ਇਹਦੇ 'ਚ ਪਏਗਾ ਅਤੇ ਇਹ ਪਾ ਕੇ ਅਤੇ ਇਹ ਜਿਹੜੀ ਕੁੱਟੀ ਹੋਈ ਰੋਟੀ ਹੈ ਇਹ ਦੇਖੋ ਇਹਨੂੰ ਅਸੀਂ ਇਹਦੇ ਵਿੱਚ ਪਾ ਦੇਵਾਂਗੇ
ਇਹਦੇ ਵਿੱਚ ਪਾ ਕੇ ਅਤੇ ਇਹਨੂੰ ਹੁਣ ਭੁੰਨਾਂਗੇ। ਇਹਨੂੰ ਅਸੀਂ 5 ਮਿੰਟ ਭੁੰਨਾਂਗੇ ਇੱਦਾਂ ਹੀ ਮੱਠੀਆਂ ਉੱਤੇ। ਇਹਨੂੰ ਇਹਦਾ ਫੰਡਾ ਇੱਕੋ ਹੀ ਹੈ ਵੀ ਇਹਨੂੰ ਮੱਠੀ ਮੱਠੀ ਅੱਗ 'ਤੇ ਭੁੰਨਣਾ ਹੈ। ਭੁੰਨਾਂਗੇ ਜਿੰਨਾ, ਵੈਸੇ ਜਿੰਨਾ ਘਿਓ ਪਾਓਗੇ ਓਨੀ ਸਵਾਦ ਬਣੇਗੀ, ਪਰ ਤੁਸੀਂ ਓਨਾ ਘਿਓ ਪਾਓ ਜਿੰਨਾ ਖਾ ਸਕਦੇ ਹੋ। ਅਤੇ ਉਹ ਜਣੇ ਜਿਹੜੇ ਡਾਇਬਟਿਕ ਨੇ, ਉਹ ਜਣੇ ਜਿਹੜੇ ਮਿੱਠਾ ਖਾਣਾ ਪਸੰਦ ਨਹੀਂ ਕਰਦੇ, ਉਹਨਾਂ ਵਾਸਤੇ ਇੰਨੀ ਅੱਛੀ ਚੀਜ਼ ਹੈ ਕਿ ਤੁਸੀਂ ਖਾਓਗੇ ਅਤੇ ਯਾਦ ਕਰੋਗੇ ਤ੍ਰਿਪਤਾ ਆਂਟੀ ਨੂੰ ਵੀ ਹਾਂ ਆਂਟੀ ਨੇ ਕੁਛ ਬਣਾ ਕੇ ਖਵਾਇਆ ਸੀ। ਇਹ ਜੋ ਪ੍ਰੋਸੈਸ ਮੈਂ ਕੀਤਾ, ਤੁਸੀਂ ਪਰਾਂਠੀ ਬਣਾ ਕੇ ਵੀ ਸੇਮ ਕਰ ਸਕਦੇ ਹੋ, ਪੂਰਾ ਪਕਾ ਕੇ ਵੀ ਸੇਮ ਕਰ ਸਕਦੇ ਹੋ। ਪਰ ਮੈਂ ਪੂਰੀ ਇਸ ਕਰਕੇ ਨਹੀਂ ਪਕਾਈ ਕਿਉਂਕਿ ਮੈਂ ਰਾੜਨੀ ਹੈ ਦੁਬਾਰਾ। ਜੇ ਪੂਰੀ ਪਕਾ ਦਿਆਂ ਤਾਂ ਫਿਰ ਉਹ ਜ਼ਿਆਦਾ ਵਾਲੀ ਰੜ ਜਾਂਦੀ ਹੈ, ਤਾਂ ਕਰਕੇ ਪਰਾਂਠੀ ਨੂੰ ਵੀ ਥੋੜ੍ਹੀ ਜਿਹੀ ਕੱਚੀ ਰਹਿਣ ਦਿਓ ਤਾਂ ਉਹ ਇਸ ਤੋਂ ਵੀ ਜ਼ਿਆਦਾ ਸਵਾਦ ਬਣਦੀ ਹੈ। ਇਹ ਜੀ ਬੱਚੇ ਜਾਂ ਡਿਲੀਵਰੀ ਵਾਲੀਆਂ ਲੇਡੀਜ਼ ਜਿਹੜੀਆਂ ਮਿੱਠਾ ਖਾਣਾ ਜਿਨ੍ਹਾਂ ਨੂੰ ਬੰਦ ਕੀਤਾ ਹੁੰਦਾ ਅਤੇ ਉਹ ਜਾਂ ਕੋਈ ਵੀ ਕਿਹੜਾ ਕੋਈ ਇਹ ਵੇ ਵੀ ਇਹਨੇ ਖਾਣੀ ਇਹਨੇ ਨਹੀਂ ਖਾਣੀ, ਪਰ ਉਹ ਬੱਚੇ ਜਿਹੜੇ ਚੂਰੀ ਆਪਾਂ ਦਿੰਦੇ ਹਾਂ ਖਾਂਦੇ ਨਹੀਂ ਮਿੱਠੀ, ਉਹ ਇਹ ਬੜੇ ਸ਼ੌਕ ਨਾਲ ਖਾ ਲੈਂਦੇ ਨੇ। ਨਮਕੀਨ ਦੇਖੋ ਇਹ ਬਰਾਊਨ ਹੋ ਗਈ ਹੈ, ਇਹ ਜਿਹੜੇ ਛੋਟੇ ਪੀਸ ਨੇ ਉਹ ਹੋ ਚੁੱਕੇ ਨੇ, ਵੱਡੇ ਪੀਸ ਵੀ ਜਦੋਂ ਹੋ ਜਾਂਦੇ ਨੇ ਤਾਂ ਆਪਾਂ ਇਹਨੂੰ ਉਤਾਰ ਦਿਆਂਗੇ। ਉਹ ਜੀ ਚੂਰੀ ਹੋ ਗਈ ਜੇ ਤਿਆਰ ਬਰਾਊਨ ਅਤੇ ਬਹੁਤ ਵਧੀਆ ਵਾਲੀ। ਅਸੀਂ ਬਣਾਈ ਮਿਨੀਮਮ ਕੀਚ, ਤੁਸੀਂ ਚਾਹੋ ਤਾਂ ਇਹਨੂੰ ਬਹੁਤ ਸਾਰੀ ਕੀਚ ਵੀ ਬਣਾ ਸਕਦੇ ਹੋ, ਬਹੁਤ ਰੜ ਕੇ ਵੀ ਬਣਾ ਸਕਦੇ ਹੋ। ਸਾਡੇ ਬੱਚਿਆਂ ਨੇ ਵੀ ਖਾਣੀ ਹੈ ਸੋ ਮੈਂ ਇੰਨੀ ਹੀ ਰੜਾਂਗੀ। ਅਤੇ ਚੂਰੀ ਨੂੰ ਇੰਜੋਏ ਕਰੋ ਅਤੇ ਦਿਓ ਉਹਨਾਂ ਸਭ ਨੂੰ ਜਿਹੜੇ ਚੂਰੀ ਖਾਣ ਦੇ ਸ਼ੌਕੀਨ ਨੇ ਪਰ ਮਿੱਠਾ ਨਹੀਂ ਖਾ ਸਕਦੇ। ਇਹ ਸਾਡੀ ਗਰਮਾ ਗਰਮ ਚੂਰੀ ਹੈ, ਖਵਾਉਂਦੇ ਹਾਂ ਖਾਂਦੇ ਹਾਂ। ਅਤੇ ਤੁਸੀਂ ਪੇਜ ਨੂੰ ਫੋਲੋ ਕਰ ਲਿਓ ਅਤੇ ਜੇ ਚੰਗੀ ਲੱਗੇ ਤਾਂ ਸ਼ੇਅਰ ਵੀ ਕਰ ਦਿਓ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ ਆਂਟੀ ਵੱਲੋਂ। ਬਾਏ ਬਾਏ।